ਪੈਂਦੇ ਸਾਰੇ ਰੋਡ ਦੇ ਉੱਪਰ ਡਿੱਗੇ ਬੋਲੀਆਂ ਵਾਲੀ ਨਹਿਰ ਦੇ ਲਾਗੇ ਜਿੱਥੇ ਪਹਿਲਾਂ ਨਹਿਰ ਟੁੱਟੀ ਸੀ। ਨਹਿਰ ਦੇ ਕੰਢੇ ਸਾਰੇ ਰੁੱਖ। ਤੇਜ਼ ਹਨੇਰੀ ਤੇ ਝੱਖੜ ਨੇ ਜਿੱਥੇ ਗਰਮੀ ਤੋਂ ਰਾਹਤ ਦਵਾਈ ਹੈ ਤਾਂ ਕਈ ਥਾਵਾਂ ਤੇ ਭਾਰੀ ਤਬਾਹੀ ਵੀ ਮਚਾਈ ਹੈ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ। ਇੱਕ ਪਾਸੇ ਤਾਂ ਜਿੱਥੇ ਸੜਕਾਂ ਤੇ ਦਰਖਤ ਡਿੱਗੇ ਪਏ ਨੇ, ਜਿਸ ਕਰਕੇ ਆਵਾਜਾਈ ਪ੍ਰਭਾਵਿਤ ਹੋਈ ਹੈ, ਦੋਨੋਂ ਪਾਸੇ ਹੀ ਰਾਹਗੀਰ ਫਸ ਗਏ ਨੇ, ਰੁਕੇ ਹੋਏ ਨੇ, ਤਾਂ ਦੂਜੇ ਪਾਸੇ ਬਿਜਲੀ ਦੇ ਖੰਭੇ ਵੀ ਇਸ ਤੇਜ਼ ਝੱਖੜ ਦੇ ਕਾਰਨ ਡਿੱਗ ਗਏ ਨੇ। ਕਈ ਥਾਵਾਂ ਤੇ ਕਈ ਇਲਾਕਿਆਂ ਦੇ ਵਿੱਚ ਬਿਜਲੀ ਗੁੱਲ ਰਹੀ ਹੈ। ਉਧਰ ਹੀ ਇੱਕ ਈ ਰਿਕਸ਼ਾ ਵੀ ਇਸੇ ਤਰ੍ਹਾਂ ਤੇਜ਼ ਝੱਖੜ ਦੇ ਚੱਲਦਿਆਂ ਨਹਿਰ ਦੇ ਵਿੱਚ ਜਾ ਡਿੱਗਿਆ, ਜਿਸ ਨੂੰ ਬਾਅਦ ਚੋਂ ਟਰੈਕਟਰਾਂ ਦੇ ਨਾਲ ਸੰਗਲ ਪਾ ਕੇ ਬਾਹਰ ਕੱਢਿਆ ਗਿਆ। ਇਸ ਈ ਰਿਕਸ਼ਾ ਦੇ ਵਿੱਚ ਸਵਾਰੀਆਂ ਵੀ ਮੌਜੂਦ ਸਨ ਤੇ ਸਵਾਰੀਆਂ ਸਨੇ ਹੀ ਇਹ ਈ ਰਿਕਸ਼ਾ ਇਸ ਨਹਿਰ 'ਚ ਜਾ ਡਿੱਗਿਆ। ਗਨੀਮਤ ਰਹੀ ਕਿ ਇਸ ਨਹਿਰ ਦੇ ਵਿੱਚ ਜ਼ਿਆਦਾ ਪਾਣੀ ਨਹੀਂ ਸੀ, ਜਿਸ ਕਰਕੇ ਬਚਾਅ ਹੋ ਗਿਆ ਤੇ ਸਵਾਰੀਆਂ ਨੂੰ ਵੀ ਸੁਰੱਖਿਅਤ ਬਾਹਰ ਕੱਢਿਆ ਗਿਆ ਤੇ ਈ ਰਿਕਸ਼ਾ ਚਾਲਕ ਵੀ ਸਲਾਮਤ ਹੈ। ਸੁਣਿਆ ਤਸਵੀਰਾਂ ਦੇ ਵਿੱਚ ਸਾਫ ਨਜ਼ਰ ਆਇਆ ਕਿ ਤੇਜ਼ ਹਨੇਰੀ ਤੇ ਝੱਖੜ ਨੇ ਕਿਸ ਕਦਰ ਤਬਾਹੀ ਮਚਾਈ ਹੈ। ਨਹਿਰਾਂ ਦੇ ਕੰਢੇ ਤੇ ਲੱਗੇ ਹੋਏ ਸਫੈਦੇ ਦੇ ਰੁੱਖ ਤਾਸ਼ ਤੇ ਪੱਤਿਆਂ ਵਾਂਗ ਢੇਰੀ ਹੋਏ ਪਏ ਨੇ ਤੇ ਲੋਕ ਖੁਦ ਇੱਥੇ ਹਾਲ ਬਿਆਨ ਕਰ ਰਹੇ ਨੇ ਕਿ ਝੱਖੜ ਦੇ ਨਾਲ ਕਿੰਨਾ ਨੁਕਸਾਨ ਹੋਇਆ ਹੈ। ਤਸਵੀਰਾਂ ਅੰਮ੍ਰਿਤਸਰ ਦੀਆਂ ਨੇ। ਅੰਮ੍ਰਿਤਸਰ ਦੇ ਨਹਿਰੀ ਇਲਾਕੇ ਤੋਂ ਲੈ ਕੇ ਪਿੰਡਾਂ ਦੇ ਵਿੱਚ ਤੇ ਸ਼ਹਿਰਾਂ ਦੇ ਵਿੱਚ ਇਸ ਤੇਜ਼ ਹਨੇਰੀ ਤੇ ਝੱਖੜ ਨੇ ਤਬਾਹੀ ਮਚਾਈ, ਜਿਸ ਕਰਕੇ ਲੋਕਾਂ ਦਾ ਆਉਣਾ ਜਾਣਾ ਵੀ ਮੁਹਾਲ ਹੋ ਗਿਆ। ਸੜਕਾਂ ਦੇ ਉੱਤੇ ਕਈ ਦੂਰ ਤੱਕ ਦਰਖਤ ਡਿੱਗੇ ਹੋਏ ਨੇ। ਇਹਨਾਂ ਰੁੱਖਾਂ ਨੂੰ ਵੀ ਇੱਥੋਂ ਕੱਟ ਕੇ ਹਟਾਇਆ ਗਿਆ ਹੈ, ਕਿਉਂਕਿ ਇਹ ਰੁੱਖ ਏਡੇ ਵੱਡੇ ਵੱਡੇ ਸਨ ਕਿ ਇਹਨਾਂ ਨੂੰ ਚੁੱਕ ਕੇ ਪਾਸੇ ਨਹੀਂ ਕੀਤਾ ਜਾ ਸਕਦਾ ਸੀ। ਤਾਂ ਇਲੈਕਟ੍ਰਿਕ ਆਰੀ ਦੇ ਨਾਲ ਤੁਸੀਂ ਦੇਖੋ ਕਿਸ ਤਰ੍ਹਾਂ ਇਹਨਾਂ ਦਰਖਤਾਂ ਨੂੰ ਵੱਢ ਕੇ ਇਹ ਰਾਹ ਖੋਲਿਆ ਗਿਆ ਹੈ ਤੇ ਦੂਜੇ ਪਾਸੇ ਨਹਿਰ ਦੇ ਵਿੱਚ ਡਿੱਗੇ ਹੋਏ ਈ ਰਿਕਸ਼ਾ ਨੂੰ ਵੀ ਟਰੈਕਟਰ ਦੇ ਨਾਲ ਸੰਗਲ ਨਾਲ ਬੰਨ ਕੇ ਤੇ ਫਿਰ ਬਾਹਰ ਕੱਢਿਆ ਗਿਆ ਹੈ। ਗਨੀਮਤ ਰਹੀ ਹੈ ਕਿ ਹੁਣ ਤੱਕ ਕਿਸ ਤਰ੍ਹਾਂ ਦੀ ਕੋਈ ਵੀ ਜਾਨੀ ਨੁਕਸਾਨ ਦੀ ਖਬਰ ਸਾਹਮਣੇ ਨਹੀਂ ਆਈ ਹੈ, ਪਰ ਇੱਥੇ ਨੁਕਸਾਨ ਕਾਫੀ ਜ਼ਿਆਦਾ ਹੋਇਆ। ਇਹ ਭਿੰਡੀਆ ਬਲਾਕ ਜੀ, ਕੇਵਲ ਸਿੰਘ ਬਲਾਕ ਅਫਸਰ ਜੀ। ਅੱਛਾ ਜੀ, ਤੇ ਜਿਹੜਾ ਰੋਡ ਤੇ ਸਪੈਦੇ ਡੇਪੇ ਦੇ ਬਾਰੇ ਹੁਣ ਕਦੋਂ ਰੋਡ ਚਾਲੂ ਹੋਊਗਾ ਜੀ? ਰੋਡ ਬਾਅਦ ਛੇਤੀ ਕਰਦੇ ਪਹੁੰਚ ਗਏ, ਆਪਣੇ ਬੰਦੇ ਸਾਫ ਕਰ ਦਿੰਦੇ ਆ ਜੀ, ਜਿਹੜਾ ਡਿੱਗਾ ਨੇਰ ਦੇ ਨਾਲ ਅਚਾਨਕ ਹਨੇਰਾ ਜੀ। ਅੱਜ ਅਸੀਂ ਖੜੇ ਆ ਪਿੰਡ ਬੋਲੀਆਂ ਚ ਗਾਵਾਂ ਰੋਡ ਆ ਜੀ ਨਾਲਾ। ਅਸੀਂ ਨਾਲੇ ਤੋਂ 3 ਕਿਲੋਮੀਟਰ ਹੈ ਗਾਵੇ ਨੂੰ ਜਾਂਦੇ ਆ, ਜੋ ਅੱਜ 19/6/24 ਨੂੰ ਤਕਰੀਬਨ 4:30-5 ਹਨੇਰੀ ਆਈ ਹੈ, ਮੀਂਹ ਆਇਆ ਹੈ, ਬਾਕੀ ਤਾਂ ਰਾਹਤ ਮਿਲੀ ਹੈ ਗਰਮੀ ਤੋਂ, ਪਰ ਨਾਲ ਨਾਲ ਨੁਕਸਾਨ ਬਹੁਤ ਹੋਇਆ ਹੈ। ਆਪ ਜੀ ਦੇਖ ਸਕਦੇ ਹੋ, ਅਸੀਂ ਚਗਾਵਾਂ ਰੋਡ ਦੇ ਉੱਪਰ ਖੜ੍ਹੇ ਹਾਂ ਜੀ। ਇਹ ਰੋਡ ਬਿਲਕੁਲ ਬਲੌਕ ਹੋ ਚੁੱਕਾ ਆ ਤਕਰੀਬਨ 2-3 ਕਿੱਲੇ, ਕਿਉਂਕਿ ਸਪੈਦੇ ਬਹੁਤ ਜ਼ਿਆਦਾ ਡਿੱਗ ਚੁੱਕੇ ਨੇ। ਅਸੀਂ ਪ੍ਰਸ਼ਾਸਨ ਨੂੰ ਮੰਗ ਕੀਤੀ ਆ ਕਿ ਜਲਦੀ ਤੋਂ ਜਲਦੀ ਇਹ ਰੋਡ ਜਿਹੜਾ ਚਾਲੂ ਕੀਤਾ ਜਾਵੇ, ਅਤੇ ਨਾਲ ਹੀ ਜੋ ਬੱਤੀ ਦੇ ਸਾਡੇ ਪੋਲ ਟੁੱਟ ਚੁੱਕੇ ਨੇ, ਉਹ ਵੀ ਪੋਲ ਸਾਡੇ ਜਲਦੀ ਤੋਂ ਜਲਦੀ ਪੋਲ ਖੜ੍ਹੇ ਕੀਤੇ ਜਾਣ, ਤਾਰਾਂ ਖਿੱਚੀਆਂ ਜਾਣ, ਕਿਉਂਕਿ ਕਿਸਾਨਾਂ ਨੇ ਝੋਨਾ ਜੋ ਲਾਇਆ ਹੈ ਉਹਨੂੰ ਪਾਲ ਸਕਣ। ਇਹੋ ਬੇਨਤੀ ਹੈ ਜੀ ਸਾਰੇ ਕਿਸਾਨਾਂ ਵੱਲੋਂ, ਸਾਡੇ ਪੋਲ ਛੇਤੀ ਖੜ੍ਹੇ ਕੀਤੇ ਜਾਣ ਅਤੇ ਤਾਰਾਂ ਕੱਸੀਆਂ ਜਾਣ, ਬੱਤੀ ਬਹਾਲ ਕੀਤੀ ਜਾਵੇ ਅਤੇ ਰੋਡ ਜਿਹੜਾ ਜਲਦੀ ਚਗਾਵਾਂ ਰੋਡ ਜੀ ਨਾਲ ਚਾਲੂ ਕੀਤਾ ਜਾਵੇ। ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਜੀ, ਸਪੈਦੇ ਬਹੁਤ ਜ਼ਿਆਦਾ ਡਿੱਗ ਚੁੱਕੇ ਰੋਡ ਦੇ ਉੱਪਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।